वेरी गुड मॉर्निंग डियर स्टूडेंट्स, जिद्दां कि तुहानू पता है कि साढ़े जिहड़े 2 महीने पेपर आ गए हैं, तो प्यारे विद्यार्थियों हुण असी उन्हां दी तैयारी पूरी तरह करनी है। मैं तुहाडे नाल 10th दे पेपर्स की सारी डिटेल डिस्कस कर ली सी। अज मैं जिहड़ी क्लास तुहाडे नाल लई है दैट इज़ यूअर 8th क्लास एंड वेरी इंपॉर्टेंट फॉर 8th क्लास एंड 10th क्लास बिकॉज दोनों ही बोर्ड दियाँ क्लासेस हैं। नो डाउट क्लासेस तो सारिया इंपॉर्टेंट है बेटा, बट ये है कि इन्हां ते थोड़ा ज़्यादा एम्फसिस दे दिता जाता है। सो लेट अस स्टार्ट विद द रिवीजन ऑफ अप्रैल एंड मई सिलेबस ऑफ क्लास 8। ठीक है प्यारे विद्यार्थियों, सब तो पहले उदा ही मैं तुहाडे नाल डिस्कस करना चाहवाँगी सिलेबस ऑफ अप्रैल एंड मई। इत्थे मैं गल करन जावांगी सिलेबस ऑफ अप्रैल एंड मई ते 8वीं क्लास दे कुल मिला के 5 लैसन अप्रैल ते मई दे सिलेबस दे हन, और ये 5ों लैसन बहुत ही इंपॉर्टेंट है। पहला लैसन है फसल उत्पादन अते प्रबंधन, अते जिहड़ा दूसरा लैसन है वो है सूखम जीवी मित्र अते दुश्मन, लास्ट जिहड़ा लैसन है वो है जंतु सेवंथ लैसन है पौद्या ते जंतुआं दी सुरक्षा, और उस तो बाद जिहड़ा लैसन है वो सैल बनतर अते कारज, और जिहड़ा लास्ट जिहड़ा लैसन है वो है तुहाडा जंतुआं विच प्रजनन। ठीक है प्यारे विद्यार्थियों, ये सारी मतलब जिहड़े 5 दे 5 लैसन है वो तुहाडे सिलेबस दे विच है। ते नाउ लेट अस स्टार्ट विद यूअर नैक्सट पेपर पैटर्न। का पेपर पैटर्न सेम ही है, मैं कल भी वीडियो तुहानू दस्या सी कि 6वीं तो 10वीं तक जिहड़े 1 मार्क्स के प्रश्न है कुल 8 है, यानी टोटल जिहड़े 1 मार्क्स के प्रश्न है वो साढ़े 8 प्रश्न है। तो जे मैं गल कराँ तुहाडे नाल नैक्सट कि 2 नंबर के किन्ने प्रश्न हैं, तो उतों मैं तुहाडे नाल गल कराँगी कि जिहड़े 2 नंबर के है वो 3 प्रश्न हैं। ठीक है, 2 नंबर के जिहड़े है 3 प्रश्न है, तो इहदा मतलब इत्थे 6, इदा ही 3 नंबर के 2 प्रश्न है, तो 6 यानी कि कुल पेपर जिहड़ा है 20 मार्क्स का है। सेम पैटर्न है 6वीं तो 10वीं साइंस का, और सेम तरह आपां क्वेश्चंस है। इवन जो पैटर्न आया है 2 मंथली दे भाग का जां डिविजनस का वो बिल्कुल सेम है। सो लेट अस डिस्कस सम क्वेश्चंस, जिहड़ा साडा मेन मोटिव है कि किद्दां दे क्वेश्चंस आन दे चांसेस है। तो बेटा तुहानू पता है कि जिहड़ा प्रैक्टिस पेपर पहला है मल्टीपल चॉइस दे विच, पहले जिहड़े प्रश्न है वो 101% बहुविकल्पी प्रश्न आणगे। ठीक है बेटा, बहुविकल्पी च हुण तुसीं की पढ़ना है? बहुविकल्पी च सब तो पहले तो तुसीं पढ़ने हैं ट्रू फॉल्स, सही गलत, जिन्हों मैं कहांगी सही गलत। दूजे तुसी पढ़ने हैं फिलअप्स यानी खाली थावां। ठीक है बेटा, ते तीजा तुसी इहदे विच पढ़ने हैं मैच, ते चौथा जे तुसी कहो कि 4 ऑप्शनस दित्तियां हैं तो यू हैव टू टेक 1। ठीक है ना, सही जिहड़ी है विकल्प चुनो। बेटा तुहाडी पिछे 8वीं क्लास दे जिहड़े भी प्रश्न है उतों मतलब वो है कि तुसी ट्रू फॉल्स भी दिते हुए हैं, सही गलत भी दिते हुए, खाली थावां भी दित्तियां, मैच भी दिते हैं, सही विकल्प चुनो भी दिते हैं। तो तुसी जिहड़ा 1 नंबर की पढ़ाई करनी है वो इन्हां क्वेश्चनां दे हिसाब ना करनी है। हुण जे मैं एग्जाम्पल लवां कि फिलअप की, तो क्वेश्चन फिलअप च जो मैं पहली एग्जाम्पल लवां तो फिलअप की, इतने मैं एक सिंपल जी एग्जाम्पल फस्ट चैप्टर की लैनी हाँ कि खराब बीज है ना, जिहड़े बीज की हो गए खराब हो गए हैं, खराब बीज पानी दे उपर। ठीक है, सिंपल जी मैं फिलअप लई है, खराब बीज पानी दे उपर डैश शुरू कर देंदे हन, डैश शुरू कर देंदे हन। तां बेटा इत्थे गल आएगी कि खराब बीज पानी दे उपर तैरना शुरू कर देंदे हन। ठीक है, ये मैं फिलअप्स की एग्जाम्पल लै रही हूँ। हुण मैं एक फिलअप की बहुत इंपॉर्टेंट है सूखम जीव चो एग्जाम्पल लैनी हाँ, सूखम जीव चैप्टर चो, सूखम जीव मित्र अते दुश्मन। सूखम जीव बहुत इंपॉर्टेंट फिलअप है, सूखम
जीव डैश की सहायता नाल देखे जा सकते हैं। डैश की सहायता नाल वेखे जा सकते हैं। तो बेटा इत्थे आंसर आएगा कि सूखम जीव सूखम दर्शी की सहायता नाल देखे वेखे जा सकते हैं। बेटा इदा ही तुसी जिन्निया भी फिलअप्स बनदियां हैं चैप्टर्स दियां थोरो स्टडी करके तुसी उन्हां नू पढ़ना है, ठीक है। बाकी मैं अगे गल कीती है मैच दी भी तुहानू ऑप्शन आ सकती है। दूजी गल मैं गल कीती सी कि तुहानू सही गलत भी आ सकता है, अते जिहड़ी लास्ट गल मैं तुहाडे नाल कीती सी उह तुहानू इह सी कि चार ऑप्शनस दित्तियां होणगियां ते कहा जाएगा कि सही विकल्प ते तुसी की करना है टिक करना है। तो बेटा एक मैं सही विकल्प वाली तुहानू एक सिंपल जी जिहड़ी है एग्जाम्पल एक ठीक गलत दी करा के सही ते आनी आ। ट्रू फॉल्स जिद्दां कि एक सैली अध्याय 8 दा ट्रू फॉल्स है। एक सैली जिहड़े जीवां विच यानी एक सैली जीवां विच एक ही सैल हुंदा है सही या गलत, ठीक है। एक नंबर च सही या गलत तो बिल्कुल इहदा आंसर ठीक है कि हाँ जी एक सैली जीवां विच एक ही सैल हुंदा है। बेटा चार तरह के प्रश्न तुसी एक नंबर लिए पढ़ने हैं और जिन्हें इहदे विच 8 नंबर स्कोर करने हैं उस सारे लैसनस दे यानी 5 चैप्टर्स दे ट्रू फॉल्स खाली थावां मैच ते सही विकल्प चुनो रट लो, ठीक है। समझ के रट लो, ठीक है। एक मैं होर इत्थे अगर तुसी कहिंदे हो तो ट्रू फॉल्स करवा दिंदी हां कि किसे जीव दी मुढ़ली संरचना अंग हन? नहीं बेटा, ऑर्गन नहीं हन, गलत, सेल है, ठीक है ना बेटा। इसलिए इदा दे क्वेश्चंस आणगे। अगे मैं गल करांगी जिहड़ा मैं तुहाडा क्या इसे भाग च तुहानू आ सकदा है मैच इदा कि बेटा 3-4 मैच आ जाणगे तुहानू, ठीक है ना। 3-4 मैच आ जाणगे तो फिर तुसी उहदे आसानी नाल कर सकदे हो। जिद्दां कि मैच आ जाए, मान लो मैं 2 लै लैनी आ एग्जाम्पल कि एक आ जाता है कि चलो जीवाणु माइक्रो ऑर्गेनिज्म वाले पार्ट च, ते दूजा आ जाता है तुहानू जी विषाणु वायरस जिन्हें अजकल सानू बहुत तंग किया होया है, और सामने ऑप्शन आ जाती है हैज़ा फैलन का कारण कौन है, हैज़ा फैलन का कारण कौन है। तो जे मान लो कि विषाणु च तुहानू ऑप्शन आ जाती है कि जी एड्स फैलन का कौन कारण है, एड्स दे फैलन का कारण, ठीक है बेटा। 2 नंबर तो ऑब्वियस होएगा क्योंकि 2 इच मैच है, तो तुहाडा मैच की है बेटा जीवाणु हुंदा है हैज़ा ਲਈ ਰਿਸਪੋਂਸੀਬਲ ਤੇ ਵਿਸ਼ਾਣੂ ਹੁੰਦਾ ਹੈ ਤੁਹਾਡੇ ਏਡਸ ਫੈਲਣ ਲਈ। ਬੇਟਾ ਇੱਥੇ ਮੈਂ ਤੁਹਾਨੂੰ ਇੱਕ ਇਨਸਟਰਕਸ਼ਨਸ ਹੋਰ ਦੇਣਾ ਚਾਹੁੰਦੀ ਹਾਂ, ਕਦੀ ਵੀ ਕ੍ਰੋਸ ਕਰਕੇ ਮੈਚ ਨਹੀਂ ਕਰਨੇ, ਆਲਵੇਜ਼ ਰਾਈਟ ਨੰਬਰ, ਕਿਉਂਕਿ ਟੀਚਰਸ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਤੁਸੀਂ ਮੈਚ ਕਿੱਥੇ ਕੀਤਾ, ਠੀਕ ਹੈ ਬੇਟਾ। ਇਹ ਛੋਟੀਆਂ ਕਲਾਸਿਸ ਤੋਂ ਹੀ ਆਪਾਂ ਤੁਹਾਨੂੰ ਇਨਸਟਰਕਸ਼ਨਸ ਦਿੰਦੇ ਹਾਂ, ਹੁਣ ਤਾਂ ਤੁਸੀਂ 8ਵੀਂ 'ਚ ਹੋ ਗਏ, ਆਪਾਂ ਤੁਹਾਨੂੰ 6ਵੀਂ ਤੋਂ ਇਨਸਟਰਕਸ਼ਨ ਦਿੰਦੇ ਹਾਂ ਕਿ ਆਲਵੇਜ਼ ਰਾਈਟ ਨੰਬਰ, ਜਿੱਦਾਂ ਮੈਂ ਲਿਖੀਏ ਲਾਈਨਾਂ ਨਹੀਂ ਮਾਰਨੀਆਂ, ਠੀਕ ਹੈ। ਹੁਣ ਅਗਲੀ ਗੱਲ ਮੈਂ ਕਰਨੀ ਚਾਹਾਂਗੀ, ਜਿਹੜਾ ਚੌਥਾ ਮੈਂ ਤੁਹਾਨੂੰ ਕਿਹਾ ਸੀ ਕਿ ਸਹੀ ਵਿਕਲਪ ਚੁਣੋ ਦੇ ਪ੍ਰਸ਼ਨ ਤੁਹਾਨੂੰ ਆ ਸਕਦੇ ਹਨ, ਤਾਂ ਉਹਦੇ 'ਚ ਮੈਂ ਇੱਕ ਕੁਸ਼ਚਨ ਬਹੁਤ ਇੰਪੋਰਟੈਂਟ ਲਿਆ ਹੈ। ਇਹ ਕੁਸ਼ਚਨ ਈਵਨ 8ਵੀਂ ਦਾ ਜੋ ਸਾਡਾ ਟੈਸਟ ਆਇਆ ਸੀ ਡਿਸਟ੍ਰਿਕਟ ਦਾ, ਜਲੰਧਰ ਡਿਸਟ੍ਰਿਕਟ ਦਾ ਜੋ ਵੀ ਟੈਸਟ ਆਇਆ ਸੀ ਰਿਵੀਜ਼ਨ ਟੈਸਟ, ਉਹਦੇ ਵਿੱਚ ਵੀ ਸੀ ਐਂਡ ਵੈਰੀ ਇੰਪੋਰਟੈਂਟ ਕੁਸ਼ਚਨ ਕਿ ਹੇਠ ਲਿਖਿਆਂ ਵਿੱਚੋਂ ਕਿਸ ਵਿੱਚ ਕਲੋਰੋਫਿਲ ਮੌਜੂਦ ਹੁੰਦੀ ਹੈ। ਮਤਲਬ ਕੁਸ਼ਚਨ ਕੀ ਪੁੱਛਿਆ ਗਿਆ ਹੈ ਕਿ ਕਿਸ ਵਿੱਚ ਕੀ ਮੌਜੂਦ ਹੁੰਦੀ ਹੈ, ਕਲੋਰੋਫਿਲ ਮੌਜੂਦ ਹੁੰਦੀ ਹੈ ਅਤੇ ਮਤਲਬ ਉਹ ਪ੍ਰਕਾਸ਼ ਸੰਸ਼ਲੇਸ਼ਣ ਕਰਦਾ ਹੈ, ਠੀਕ ਹੈ। ਜੋ ਵੀ ਤੁਹਾਨੂੰ ਨੀਚੇ ਦਿੱਤੇ ਸੀ ਇਹ ਪੁੱਛਿਆ ਗਿਆ ਸੀ ਕਿ ਕਿਸ ਵਿੱਚ ਕਲੋਰੋਫਿਲ ਮੌਜੂਦ ਹੁੰਦੀ ਹੈ ਅਤੇ ਇਹ ਪ੍ਰਕਾਸ਼ ਸੰਸ਼ਲੇਸ਼ਣ ਕਰਦੇ ਹਨ। ਬੇਟਾ ਇਹ ਕੁਸ਼ਚਨ ਟੈਸਟ 'ਚ ਵੀ ਸੀ ਔਰ ਆਪਸ਼ਨਸ ਸਾਨੂੰ ਦਿੱਤੀਆਂ ਹੈ, ਇਹਦੇ ਵਿੱਚ ਤੁਸੀਂ ਕੋਈ ਵੀ ਲੈ ਸਕਦੇ ਹੋ ਜੀਵਾਣੂ, ਪਰ ਜਿਹੜਾ ਇਹਦਾ ਸਹੀ ਆਂਸਰ ਸੀ ਉਹ ਸੀ ਹਰੀ ਕਾਈ, ਦੈਟ ਇਜ਼ ਗ੍ਰੀਨ ਐਲਗੀ, ਠੀਕ ਹੈ। 1 ਵਰਡਸ ਵੀ ਪੁੱਛੇ ਜਾ ਸਕਦੇ ਹੈ, ਠੀਕ ਹੈ। ਗ੍ਰੀਨ ਐਲਗੀ ਵੈਰੀ ਇੰਪੋਰਟੈਂਟ ਕੁਸ਼ਚਨ ਹੈ, ਠੀਕ ਹੈ।
ਬੇਟਾ ਇਦਾਂ ਦੇ ਕੁਐਸਚਨਸ ਜਿਹੜੇ ਹੈ ਤੁਹਾਡੇ ਇੱਕ ਨੰਬਰ ਦੇ ਵਿੱਚ ਸਾਰੇ ਆਣੇ ਹੈ। ਹਰ ਤਰ੍ਹਾਂ ਤੁਸੀਂ ਕਨਸੈਪਟ ਨੂੰ ਪੂਰੀ ਤਰ੍ਹਾਂ ਪੜ੍ਹ ਲੈਣਾ ਹੈ ਔਰ ਬਹੁਤ ਇੰਪੋਰਟੈਂਟ ਹੈ, ਮਤਲਬ ਜਿੱਦਾਂ ਤੁਹਾਨੂੰ ਕੁਐਸਚਨਸ ਦੇ ਜਿੱਦਾਂ ਦੀ ਫੋਰਮ ਆ ਸਕਦੀ ਹੈ, ਟਰਾਈ ਕਰੋ ਕਿ ਰਿਸਟ੍ਰਿਕਟ ਰਹੋ। ਜਿੱਦਾਂ ਹੁਣ ਕੁਐਸਚਨ ਆ ਸਕਦਾ ਹੈ ਕਿ ਸੈੱਲ ਵਿੱਚ ਗੁਣ ਸੂਤਰ ਕਿੱਥੇ ਪਾਏ ਜਾਂਦੇ ਹਨ, ਸੈੱਲ ਵਿੱਚ ਆਮ ਜਿਹੜਾ ਸੈੱਲ ਹੈ, ਸੈੱਲ ਵਿੱਚ ਗੁਣ ਸੂਤਰ, ਠੀਕ ਹੈ ਨਾ, ਗੁਣ ਸੂਤਰ ਕਿੱਥੇ ਪਾਏ ਜਾਂਦੇ ਹਨ। ਬੇਟਾ ਇੱਕ ਗੱਲ ਮੇਰੀ ਯਾਦ ਰੱਖਿਓ ਕਿ ਇਹਦੇ ਵਿੱਚ ਤੁਹਾਡੀ ਲੋਟਰੀ ਹੈ, ਜੇ ਤਾਂ ਤੁਹਾਨੂੰ ਚਾਰੋਂ ਆਪਸ਼ਨਸ ਦਿੱਤੀਆਂ ਵੈਲ ਐਂਡ ਗੁੱਡ, ਅਦਰਵਾਈਜ਼ ਤੁਹਾਨੂੰ ਆਂਸਰ ਦੇਣਾ ਪਏਗਾ ਕੇਂਦਰਕ ਵਿੱਚ, ਠੀਕ ਹੈ ਬੇਟਾ, ਵੈਰੀ ਇੰਪੋਰਟੈਂਟ, ਔਰ ਇਹ ਤੁਸੀਂ ਕਰਨਾ ਹੀ ਕਰਨਾ ਹੈ। ਉਹ ਤੋਂ ਬਾਅਦ ਆ ਜਾਓ ਬਈ ਭਾਗ ਐੜੇ 'ਤੇ। ਭਾਗ ਐੜਾ ਯਾਨੀ ਦੋ ਕੁਐਸਚਨ ਤੁਹਾਡੇ ਤਿੰਨ ਨੰਬਰ ਦੇ ਐਂਡ ਇਟ ਇਜ਼ ਈਕੁਅਲ ਟੂ 6 marks, ਅਤੇ ਕਿੱਦਾਂ ਦੇ ਕੁਐਸਚਨ ਆ ਸਕਦੇ ਆ? ਕੁਐਸਚਨ ਆ ਸਕਦਾ ਜੀ ਯੁਗਮਜ, ਠੀਕ ਹੈ ਜੀ, ਯੁਗਮਜ ਅਤੇ ਭਰੂਣ ਵਿੱਚ, ਯੁਗਮਜ ਅਤੇ ਭਰੂਣ ਵਿੱਚ ਦੋ ਅੰਤਰ ਲਿਖੋ। ਵੈਰੀ ਇੰਪੋਰਟੈਂਟ ਕੁਐਸਚਨ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਠੀਕ ਹੈ, ਇੱਦਾਂ ਦੇ ਕੁਐਸਚਨਸ ਆ ਸਕਦੇ ਆ ਤੁਹਾਨੂੰ। ਹੁਣ ਜੇ ਮੈਂ ਤੁਹਾਨੂੰ ਦੱਸਾਂ ਕਿ ਮਤਲਬ ਕਿ ਦੋ ਨੰਬਰ 'ਤੇ ਜੇ ਆਪਾਂ ਰਿਸਟ੍ਰਿਕਟ ਕਰੀਏ ਤਾਂ ਬੇਟਾ ਮਤਲਬ ਕੁਛ ਵੀ ਆ ਸਕਦਾ ਹੈ ਤੁਹਾਨੂੰ ਦੋ ਨੰਬਰ 'ਚੋਂ। ਜਿੱਦਾਂ ਕਿ ਮੈਂ ਤੁਹਾਨੂੰ ਹੁਣ ਦੋ ਨੰਬਰ ਦੇ ਕਈ ਕੁਐਸਚਨਸ ਦੀ ਇਗਜ਼ਾਮਪਲ ਦੇਵਾਂ, ਜੇ ਤੁਹਾਨੂੰ ਮੈਂ ਉਹ ਵਾਲੇ ਚੈਪਟਰ 'ਚੋਂ ਜਿਹੜਾ ਤੁਹਾਡਾ ਹੈ ਕਿ ਇਹ ਵਾਲਾ ਪੌਦਿਆਂ ਅਤੇ ਜੰਤੂਆਂ ਦਾ ਸੁਰੱਖਣ 'ਤੇ ਕੁਐਸਚਨ ਆ ਸਕਦਾ ਤੁਹਾਨੂੰ, ਜੰਗਲੀ ਜੀਵਨ ਰੱਖਾਂ ਅਤੇ ਜੀਵ ਮੰਡਲ ਵਿੱਚ ਅੰਤਰ, ਜੰਗਲੀ ਜੀਵ ਰੱਖਾਂ ਅਤੇ ਜੀਵ ਮੰਡਲ ਵਿੱਚ ਅੰਤਰ, ਠੀਕ ਹੈ ਬੇਟਾ, ਮੰਡਲ ਵਿੱਚ ਅੰਤਰ, ਮਤਲਬ ਕੋਈ ਵੀ ਡਿਫਰੈਂਸ ਆ ਸਕਦਾ ਹੈ ਤੁਹਾਨੂੰ, ਕੋਈ ਵੀ ਐਕਸਪਲੇਨੇਸ਼ਨ ਆ ਸਕਦੀ ਹੈ, ਬਿਕੋਜ਼ ਸਿਲੇਬਸ ਥੋੜ੍ਹਾ ਵਾਸਟ ਹੈ ਔਰ ਰਿਸਟ੍ਰਿਕਟ ਕਰਕੇ ਤੁਸੀਂ ਪੜ੍ਹਨਾ ਹੈ। ਟਰਾਈ ਟੂ ਕਿ ਸਭ ਤੋਂ ਪਹਿਲੇ ਤੁਸੀਂ ਆਪਣੀ ਐਕਸਰਸਾਈਜ਼ ਨੂੰ ਯਾਦ ਕਰੋ, ਠੀਕ ਹੈ ਬੇਟਾ। ਹੁਣ ਜਿੱਦਾਂ ਜੇ ਮੈਂ ਤੁਹਾਨੂੰ ਕਹਾਂ ਕਿ ਤਿੰਨ ਨੰਬਰ ਦੋ ਨੰਬਰ 'ਚ ਆਸਾਨੀ ਨਾਲ ਕੁਐਸਚਨ ਆ ਸਕਦਾ ਕਿ ਫਸਲਾਂ ਦੇ ਨਾਂ ਦਿਓ, ਜਿੱਦਾਂ ਕਿ ਇਹ 'ਚ ਆ ਸਕਦਾ ਖਰੀਫ ਫਸਲਾਂ, ਖਰੀਫ ਫਸਲਾਂ ਤੁਸੀਂ ਨਾਮ ਦੇ ਦਿਓਗੇ ਚਾਵਲ ਦਾ, ਠੀਕ ਹੈ, ਮੱਕੀ ਦਾ। ਫਿਰ ਤੁਹਾਨੂੰ ਇਹ ਵੀ ਆ ਸਕਦਾ ਹੈ ਕਿ ਰੱਬੀ ਜਾਂ ਹਾੜੀ ਦੀਆਂ ਫਸਲਾਂ ਦੀ ਤੁਸੀਂ ਗੱਲ ਕਰ ਦਿਓ, ਇਹ ਰੱਬੀ ਫਸਲਾਂ 'ਚ ਤੁਸੀਂ ਨਾਂ ਦੇ ਦਿਓਗੇ ਕਣਕ ਦਾ, ਮਟਰ, ਛੋਲੇ, ਠੀਕ ਹੈ। ਮਤਲਬ ਇਹਨਾਂ ਦੀ ਡੈਫੀਨੇਸ਼ਨ ਪਲੱਸ ਇਹਨਾਂ ਦੀਆਂ ਇਗਜ਼ਾਮਪਲਸ ਦੋਨੋਂ ਤੁਹਾਨੂੰ ਆ ਸਕਦੀਆਂ ਦੋ ਦੋ ਨੰਬਰ 'ਚ। ਪੇਪਰ ਬਹੁਤ ਈਜ਼ੀ ਆਏਗਾ, ਟੈਨਸ਼ਨ ਬਿਲਕੁਲ ਨਹੀਂ ਲੈਣੀ ਤੁਸੀਂ, ਠੀਕ ਹੈ, ਔਰ ਬਸ ਸਿਰਫ ਆਪਣਾ ਫੋਕਸ ਕਰਕੇ ਤੁਸੀਂ ਪੜ੍ਹਨਾ ਹੈ, ਠੀਕ ਹੈ। ਹੁਣ ਕੁਐਸਚਨ ਆ ਸਕਦਾ ਤੁਹਾਨੂੰ ਡਿਫਰੈਂਸ ਦਿਓ ਕਿਹਦੇ ਵਿੱਚ, ਰਸਾਇਣਿਕ ਖਾਦ, ਰਸਾਇਣਿਕ ਖਾਦ ਵੈਰੀ ਇੰਪੋਰਟੈਂਟ, ਅਤੇ ਰੂੜੀ ਖਾਦ ਵਿੱਚ ਡਿਫਰੈਂਸ। ਬੇਟਾ ਡਿਫਰੈਂਸ ਜ਼ਰੂਰ ਤੁਸੀਂ ਕਰ ਲੈਣੇ ਹੈ, ਠੀਕ ਹੈ, ਕਿ ਕਿੱਦਾਂ ਦੇ ਤੁਸੀਂ ਮਤਲਬ ਕੁਐਸਚਨਸ ਨੂੰ ਤੁਸੀਂ ਐਕਸਪਲੇਨ ਕਰੋਗੇ, ਠੀਕ ਹੈ ਬੇਟਾ। ਕੁਐਸਚਨਸ ਤੁਹਾਨੂੰ ਆ ਸਕਦਾ ਨੋਟ ਲਿਖੋ, ਨੋਟ ਲਿਖੋ ਕਿਹਦੇ 'ਤੇ, ਨੋਟ ਲਿਖੋ, ਨੋਟ ਲਿਖੋ ਤੁਸੀਂ ਕਿ ਬਿਜਾਈ 'ਤੇ, ਬਿਜਾਈ 'ਤੇ ਤੁਹਾਨੂੰ ਨੋਟ ਆ ਸਕਦਾ ਦੋ ਨੰਬਰ 'ਚ, ਠੀਕ ਹੈ। ਫਿਰ ਤੁਹਾਨੂੰ ਭੂਮੀ ਦੀ ਤਿਆਰੀ 'ਤੇ ਆ ਸਕਦਾ, ਅਤੇ ਬਿਜਾਈ 'ਚ ਤੁਸੀਂ ਦੋ ਨੰਬਰ 'ਚ ਕਿੱਥੇ ਤੱਕ ਲਿਖਣਾ, ਤੁਸੀਂ ਲਿਖੋਗੇ ਕਿ ਵਧੀਆ ਕਿਸਮ ਦੇ ਬੀਜਾਂ ਦੀ ਚੋਣ ਕਰਕੇ ਬੀਜ ਡਰਿੱਲ ਜਾਂ ਹੱਥਾਂ ਨਾਲ ਬੀਜਾਂ ਨੂੰ ਸਹੀ ਡੂੰਘਾਈ ਅਤੇ ਦੂਰੀ ਅਤੇ ਮਿੱਟੀ ਵਿੱਚ ਬੀਜਣ ਲਈ, ਮਤਲਬ ਯੂ ਹੈਵ ਟੂ ਗਿਵ ਜਸਟ ਡੈਫੀਨੇਸ਼ਨ ਕਿ ਉਹਨੂੰ ਆਪਾਂ ਬਿਜਾਈ ਕਹਿੰਦੇ ਹਾਂ। ਜੇ ਤੁਹਾਨੂੰ ਬਾਈ ਚਾਂਸ ਨੋਟ ਲਿਖਣਾ ਆ ਗਿਆ ਸੂਖਮ ਜੀਵੀ 'ਤੇ ਕਿਸੇ ਦੇ ਮਤਲਬ ਚੈਪਟਰ 'ਤੇ, ਤਾਂ ਕੁਐਸਚਨ ਵੀ ਆ ਸਕਦਾ ਤੁਹਾਨੂੰ ਕਿ ਸੂਖਮ ਜੀਵੀਆਂ ਨੂੰ ਨੰਗੀ ਅੱਖ ਨਾਲ ਕਿਉਂ ਨਹੀਂ ਵੇਖਿਆ ਜਾ ਸਕਦਾ, ਤਾਂ ਫਿਰ ਤੁਸੀਂ ਇੱਥੇ ਲਿਖ ਸਕਦੇ ਹੋ ਕਿ ਉਹਨਾਂ ਨੂੰ ਨੰਗੀ ਅੱਖ ਨਾਲ ਇਸ ਲਈ ਨਹੀਂ ਵੇਖਿਆ ਜਾ ਸਕਦਾ ਕਿਉਂਕਿ ਉਹ ਬਹੁਤ ਛੋਟੇ ਹਨ ਅਤੇ ਉਹਨਾਂ ਨੂੰ ਸੂਖਮ ਦਰਸ਼ੀ ਦੀ ਮਦਦ ਨਾਲ ਲਿਖਿਆ ਜਾ ਸਕਦਾ ਹੈ। ਬੇਟਾ ਇੱਥੇ ਇੱਕ ਕੁਐਸਚਨ ਹੋਰ ਮੈਂ ਦੋ ਨੰਬਰ ਦੇ ਪੁਆਇੰਟ ਆਫ ਵਿਊ ਨਾਲ ਬਹੁਤ ਇੰਪੋਰਟੈਂਟ ਕਹਾਂਗੀ, ਸੂਖਮ ਜੀਵਾਂ ਦੇ ਮੁੱਖ ਵਰਗ ਕਿਹੜੇ ਹਨ, ਵੈਰੀ ਇੰਪੋਰਟੈਂਟ ਕੁਐਸਚਨ, ਕਿਹੜੇ ਹਨ? ਤਾਂ ਬੇਟਾ ਇੱਥੇ ਤੁਸੀਂ ਕਹਿ ਸਕਦੇ ਹੋ ਕਿ ਮੁੱਖ ਵਰਗ ਉਹਨਾਂ ਦੇ ਜਿਹੜੇ ਹਨ ਉਹਨਾਂ ਨੂੰ ਤੁਸੀਂ ਲਿਖ ਸਕਦੇ ਹੋ ਜੀਵਾਣੂ, ਠੀਕ ਹੈ, ਵੈਰੀ ਇੰਪੋਰਟੈਂਟ ਜੀਵਾਣੂ। ਜੇ ਤੁਸੀਂ ਚਾਹੋ ਤਾਂ ਥੋੜ੍ਹੀਆਂ ਬਹੁਤ ਇਹਨਾਂ ਦੀਆਂ ਐਗਜ਼ਾਮਪਲ ਵੀ ਦੇ ਸਕਦੇ ਹੋ, ਉੱਲੀਆਂ, ਠੀਕ ਹੈ, ਉੱਲੀਆਂ ਤੋਂ ਬਾਅਦ ਪ੍ਰੋਟੋਜ਼ੋਆ, ਠੀਕ ਹੈ, ਪ੍ਰੋਟੋਜ਼ੋਆ, ਕਾਈ, ਠੀਕ ਹੈ, ਕਾਈ,
ਔਰ ਜਿਹੜੇ ਲਾਸਟ ਵਨ ਤੁਸੀਂ ਦੱਸ ਸਕਦੇ ਹੋ ਵਿਸ਼ਾਣੂ ਜਿਹਨੇ ਅੱਜ ਕੱਲ੍ਹ ਸਾਨੂੰ ਬਹੁਤ ਤੰਗ ਕੀਤਾ ਹੈ ਵਾਇਰਸ ਠੀਕ ਹੈ ਇੱਦਾਂ ਦੇ ਕੁਸ਼ਚਨ ਹੋਪ ਹੈ ਦੋ ਨੰਬਰ 'ਚ ਆਉਣ ਦੇ ਬੇਟਾ ਔਰ ਮਤਲਬ ਥੋੜ੍ਹਾ ਰਿਸਟ੍ਰਿਕਟ ਹੋ ਕੇ ਪੜ੍ਹੋ ਵਧੀਆ ਤਰ੍ਹਾਂ ਪੜ੍ਹੋ ਅੱਗੇ ਗੱਲ ਕਰਦੇ ਹਾਂ ਭਾਗ ਈੜੀ ਦੀ ਤਾਂ ਓਬਵੀਅਸ ਹੈ ਇਹਦੇ ਵੀ ਦੋ ਪ੍ਰਸ਼ਨ ਆਉਣੇ ਹੈ 3 ਨੰਬਰ ਦੇ ਅਤੇ 6 ਨੰਬਰ ਦੇ ਇਹਦੇ ਆਉਣੇ ਹੈ 20 ਨੰਬਰ ਦਾ ਤੁਹਾਡਾ ਪੇਪਰ ਹੋਣਾ ਹੈ ਡੇਢ ਘੰਟਾ ਤੁਹਾਨੂੰ ਪੇਪਰ ਦਾ ਟਾਈਮ ਮਿਲਣਾ ਹੈ ਪੇਪਰ ਦੀ ਫੋਟੋ ਖਿੱਚ ਕੇ ਤੁਸੀਂ ਆਪਣੇ ਟੀਚਰ ਨੂੰ ਭੇਜਣੀ ਹੈ ਟੀਚਰ ਨੇ ਚੈੱਕ ਕਰਨੀ ਹੈ ਅਤੇ ਉਸਦੀ ਫੋਟੋ ਤੁਹਾਨੂੰ ਵਾਪਸ ਭੇਜਣੀ ਹੈ ਜਿਹੜਾ ਬੱਚਾ ਟੀਚਰ ਨੂੰ ਫੋਟੋ ਨਹੀਂ ਭੇਜੇਗਾ ਉਹ ਐਬਸੈਂਟ ਮਾਰਕ ਹੋਏਗਾ ਬੇਟਾ ਹੁਣ 3 ਨੰਬਰ 'ਚ ਕੁਸ਼ਚਨ ਆਉਣ ਦੇ ਕਿੱਦਾਂ ਦੇ ਚਾਂਸਿਸ ਹੈ ਵੈਰੀ ਇੰਪੋਰਟੈਂਟ ਕਿਉਂਕਿ 3 ਨੰਬਰ 'ਚ ਅਸੀਂ ਲਿਖਣਾ ਵੀ ਕੁਛ ਜ਼ਿਆਦਾ ਹੈ ਅਤੇ ਇਹਦੇ ਵਿੱਚ ਸਭ ਤੋਂ ਪਹਿਲੇ ਜਿਹੜੀ ਮੈਂ ਕੁਸ਼ਚਨ ਦੀ ਗੱਲ ਕਰਨ ਜਾ ਰਹੀ ਹਾਂ ਤੁਹਾਡੇ ਨਾਲ ਬੇਟਾ ਇਹ 'ਚ ਪਾਠ ਆਉਣ ਦੀ ਜ਼ਿਆਦਾ ਉਮੀਦ ਹੈ ਕਿ ਜਿੱਦਾਂ 3 ਨੰਬਰ ਦਾ ਕੁਸ਼ਚਨ ਹੈ ਤਾਂ ਮੇ ਬੀ 3 ਪਾਰਟਸ 'ਚੋਂ ਬਾਇਫਰਕੇਟ ਹੋ ਜਾਣ ਜਿਹ 'ਚ ਇੱਕ ਇੱਕ ਨੰਬਰ ਦੇ ਕੁਸ਼ਚਨ ਵੀ ਇਹ ਪੁੱਛੇ ਜਾ ਸਕਦੇ ਹਨ ਅਤੇ 2-2 ਨੰਬਰ ਦੇ ਵੀ ਪੁੱਛੇ ਜਾ ਸਕਦੇ ਹੈ ਮੇ ਬੀ ਡਿਵੀਜ਼ਨ ਇੱਦਾਂ ਹੋਵੇ 1-1-1 ਮੇ ਬੀ ਡਿਵੀਜ਼ਨ ਇੱਦਾਂ ਹੋਵੇ 2-1 ਯਾਨੀ 1-2 ਨੰਬਰ ਦਾ ਅਤੇ 1-1 ਨੰਬਰ ਦਾ ਠੀਕ ਹੈ ਬੇਟਾ ਇਹਦੇ ਵਿੱਚ ਇੱਕ ਕੁਸ਼ਚਨ ਬਹੁਤ ਇੰਪੋਰਟੈਂਟ ਹੈ ਜੋ ਆਉਣ ਦੀ ਚਾਂਸ ਹੈ ਡਾਇਗਰਾਮ ਵਾਲੇ ਬੇਟਾ ਡਾਇਗਰਾਮ 'ਚ ਕੁਸ਼ਚਨ ਜਿਹੜਾ ਤੁਹਾਡਾ ਸਭ ਤੋਂ ਇੰਪੋਰਟੈਂਟ ਹੈ ਉਹ ਹੈ ਮਨੁੱਖੀ ਨਾੜੀ ਸੈੱਲ ਠੀਕ ਹੈ ਮਨੁੱਖੀ ਨਾੜੀ ਸੈੱਲ ਠੀਕ ਹੈ ਇਹ ਤਾਂ ਤੁਸੀਂ ਪੂਰਾ ਚਿੱਤਰ ਬਣਾਉਣਾ ਔਰ ਇੱਕ ਲਾਈਨ ਅਗਰ ਉਹ 3 ਨੰਬਰ 'ਚ ਕੁਸ਼ਚਨ ਆ ਰਿਹਾ ਤਾਂ ਉਹਦਾ ਕਾਰਜ ਵਿਧੀ ਵੀ ਦੱਸ ਦਿਓ ਅਤੇ ਵੈਰੀ ਇੰਪੋਰਟੈਂਟ ਹੈ ਅੱਛਾ ਦੂਜੀ ਗੱਲ ਹੈ ਇਹ 'ਚ ਡਿਫਰੈਂਸ ਆਉਣ ਦੀ ਉਮੀਦ ਹੈ ਉਹ ਹੈ ਪੌਦਾ ਸੈੱਲ ਅਤੇ ਜੰਤੂ ਸੈੱਲ ਪੌਦਾ ਸੈੱਲ ਅਤੇ ਜੰਤੂ ਸੈੱਲ ਕਿਉਂਕਿ ਇਹ ਜਿਹੜਾ ਕੁਸ਼ਚਨ ਹੈ ਇਹ ਇੱਕੋ ਵਾਰੀ 'ਚ ਡਿਫਰੈਂਸ ਕਵਰ ਹੋ ਜਾਂਦਾ ਹੈ ਪੌਦਾ ਸੈੱਲ ਅਤੇ ਜੰਤੂ ਸੈੱਲ ਦਾ ਪੂਰਾ ਆਉਣ ਦੀ ਯੂਕਰੋਟਿਕ ਅਤੇ ਪ੍ਰੋਕਰੋਟਿਕ ਜਿਹੜਾ ਹੈ ਉਹਦਾ ਵੀ ਇਹ 'ਚ ਆਉਣ ਦਾ ਯੂਕਰੋਟਸ ਅਤੇ ਜਿਹੜਾ ਤੁਹਾਡਾ ਪ੍ਰੋਟਸ ਹੈ ਇਹਨਾਂ ਦਾ ਦੋਨਾਂ ਦਾ ਡਿਫਰੈਂਸ ਆਉਣ ਦੀ ਪੂਰੀ ਆਸ ਹੈ 3 ਨੰਬਰ 'ਚ ਠੀਕ ਹੈ ਨਾ ਅੱਗੇ ਬੇਟਾ ਗੱਲ ਕਰਨੀ ਚਾਹਾਂਗੀ ਇੱਥੇ ਕਿ ਤੁਸੀਂ ਤਿਆਰੀ ਹਰ ਪਾਸੋਂ ਰੱਖਣੀ ਹੈ ਤੁਸੀਂ ਇਹ ਨਹੀਂ ਕਹਿਣਾ ਕਿ 1 ਨੰਬਰ ਦੇ ਕੀ ਆ ਸਕਦੇ ਹੋਰ ਜਿਹੜੇ ਕੁਸ਼ਚਨ ਦੀ ਆਸ ਆਉਣ ਦੀ ਹੈ ਇੱਥੇ ਉਹ ਹੈ ਅਲਿੰਗੀ ਪ੍ਰਜਨਨ ਅਲਿੰਗੀ ਪ੍ਰਜਨਨ ਜਿਹੜਾ ਹੈ ਉਹਦੀ ਉਹਦੀਆਂ ਇਗਜ਼ਾਮਪਲਸ ਜਿੱਦਾਂ ਕਿ ਬਡਿੰਗ ਵਗੈਰਾ ਉਹ ਸਭ ਇੱਥੇ ਆਉਣ ਦੀ ਉਮੀਦ ਹੈ ਬਡਿੰਗ ਦੀ ਦੋ ਖੰਡਨ ਦੀ ਹੈ ਨਾ ਉਹ ਤੁਸੀਂ ਚੰਗੀ ਤਰ੍ਹਾਂ ਕਰ ਲੈਣੀ ਹੈ ਤਾਂ ਕਿ ਜਿਹੜੀ ਹੈ ਤੁਹਾਨੂੰ ਪ੍ਰੋਬਲਮ ਨਾ ਆਵੇ ਅਤੇ ਤੁਸੀਂ ਬਹੁਤ ਆਸਾਨੀ ਨਾਲ ਇਹਨੂੰ ਵਰਕਆਊਟ ਕਰ ਪਾਓ ਠੀਕ ਹੈ ਬੇਟਾ ਇਹ ਇਹ ਜਿਹੜੇ ਕੁਸ਼ਚਨਸ ਹੈ ਮੈਨੂੰ ਜੋ ਲੱਗਦਾ ਹੈ ਜੋ ਮੇਰਾ ਆਈਡੀਆ ਹੈ ਇਹਦੇ 'ਚ ਜਿਹੜਾ ਇੰਪੋਰਟੈਂਟ ਡਾਇਗਰਾਮ ਕੁਸ਼ਚਨਸ ਜਾਂ ਫਿਰ ਬਾਇਫਰਕੇਸ਼ਨ ਕੁਸ਼ਚਨਸ ਆਉਣ ਦੀ ਜ਼ਿਆਦਾ ਉਮੀਦ ਹੈ ਹੋਪ ਕਰਦੀ ਹਾਂ ਕਿ ਤੁਹਾਨੂੰ ਇੱਕ ਆਈਡੀਆ ਮਿਲ ਗਿਆ ਕਿ ਤੁਹਾਡਾ ਪੇਪਰ ਕਿੱਦਾਂ ਦਾ ਆਉਣਾ ਹੈ ਸੋ 8ਵੀਂ ਕਲਾਸ ਪਲੀਜ਼ ਤਿਆਰੀ ਖਿੱਚ ਲਓ ਬਿਕੋਜ਼ ਦੀਜ਼ ਆਰ ਵੈਰੀ ਇੰਪੋਰਟੈਂਟ ਐਗਜ਼ਾਮਸ ਫੋਰ ਯੂ ਪੇਪਰ ਟਿਲ ਦੈਨ ਗੁੱਡ ਬਾਏ ਟੇਕ ਕੇਅਰ